पता नहीं की सोच के वीर जी ने मैंने बुला लिया, कोई ज्ञान नहीं है, कोई उच्चा सच्चा जीवन नहीं है। मैं इस वेले ये भी नहीं समझ मैं की गल थोड़े नाल करनी है, पर जे तुसी गल के फते बुलाओगे मैं लगेगा मैं थोड़ी असीस मिली है, फिर पातशाह बोल बुलाएंगे। तो सारे एक बार फिर बिरतियां एकाग्र करना जी, वाहिगुरु जी का खालसा फतेह। बोर्ड से कुछ लिखे है जी, सब तो ऊपर की लिखे है जी, सारे उची सारी दस दो नंबर ते लाड लड़ाया, फिर जी सहेला कहन कहावन तेरा बिखम पावन। ये शब्द किसी ने कदे सुने ने? कदों सुने ने? कोई दसेगा जी कदों सुने ने ये शब्द? हाँ जी कीर्तन में, कदों कीर्तन में? हाँ जी हुणे ही जिहड़ा शब्द पढ़िया जा रहा सी, श्री राग, श्री गुरु ग्रंथ साहिब दे सब तो पहले राग दा ये शब्द, क्योंकि नौजवान बच्चियां वास्ते प्रोग्राम है, तो मेरा मन है कि उन्होंने शब्दावली विच गल करिए कि अजकल कोई भी वड्डा तुसी विशा निभाओ, कोई पेपर लिखो, कोई रिसर्च करो, ते विद्वान कहते हैं कि की वर्ड्स लिख दो, की वर्ड्स के ई वाई, की पंजाबी वाला टक्का है बिहारी नहीं, के ई वाई की होंगे चाबी, कुंजी जिन्हों से बाणी की भाषा कुंजी कहते हैं, भाई गुरदास जी के कारण गुरबाणी की कुंजी कहते हैं। की वर्ड्स किसे शब्द दे विच केड़े केड़े मुख शब्द हैं, ते जे उन्हां शब्दां दे थोड़ा जिहा फोकस करिए, फोकस बड़ी कमाल दी चीज है। छोटे बच्चे शायद लेंस दे नाल खेडदे होणगे, कौन कौन बच्चियां ने लेंस देखी है जी, जरा खड़े करो, लेंस नहीं देखिया? हाँ बच्चियां ने, स्टूडेंट्स ने। जे गर्मियां दा दिन है, समा है, जे असी धुप दे विच लेंस ते नूं रखिए ते नीचे अखबार रख दईए ते की होएगा जी? की होएगा जी? अखबार नूं अग लग जाएगी। जे अखबार वैसे धुप्पे पई है ते कुछ नहीं होया, पर जे ओह सारी धुप लेंस दे उत्ते आ गई ते लेंस दे उत्ते फोकस हो गई, फोकस होने तो बाद ओही धुप दे विचों इन्नी ज्यादा गर्मी निकली कि वो गर्मी अग दा रूप धारण कर गई। इसे तरीके नाल सियाणे कहिंदे ने कि जे किसे चीज नूं फोकस कर लईए ते वो सारी एनर्जीज कट्टियां हो जांदियां। साडे कोल स्कूटर नहीं, कारां ने, जे असी पानी का डब्बा लैके कार धोनी शुरू कर दईए, डब्बे सुट्टी जाइए कार दे उत्ते, उदों कार ज्यादा वधिया साफ हुंदी है कि जे असी पाइप लैके ते उहदी नोजल थोड़ी जी बंद कर दईए ते तेज धार दे नाल कार दे उत्ते पानी पाईए, कदों कार ज्यादा वधिया साफ होएगी? दूसरे तरीके नाल की होया, असी पानी नूं फोकस कर दित्ता, ਕੱਠਾ ਸੁੱਟਣ ਦੀ ਬਜਾਏ ਉਹਨੂੰ ਚੈਨਲ ਬਣਾ ਕੇ ਥੋੜੇ ਜਿਹੇ ਦੁਆਰ ਤੋਂ ਪਿੱਛੋਂ ਤਾਕਤ ਦੇ ਨਾਲ ਉਹ ਪਾਣੀ ਸੁੱਟਿਆ ਤੇ ਕਾਰ ਦੇ ਸਿਰਿਆਂ ਦੇ ਵਿੱਚ ਫਸੀ ਹੋਈ ਜਿਹੜੀ ਮਿੱਟੀ ਸੀ ਉਹ ਵੀ ਨਿਕਲ ਗਈ। ਅਸੀਂ ਬਾਣੀ ਪੜ੍ਹਦੇ ਹਾਂ, ਬੜਾ ਆਨੰਦ ਆਉਂਦਾ, ਪਰ ਜੇ ਜਿਸ ਰਾਗ ਦੇ ਵਿੱਚ ਬਾਣੀ ਉਚਾਰਨ ਕੀਤੀ ਗਈ ਉਸ ਰਾਗ ਦੇ ਵਿੱਚ ਵਿਚਾਰ ਦੇ ਨਾਲ ਸੁਣੀਏ ਤੇ ਉਹ ਫੋਕਸ ਹੋ ਜਾਂਦੀ ਹੈ, ਉਹ ਸਾਡੇ ਮਨ ਨੂੰ ਭੇਦ ਦਿੰਦੀ ਹੈ, ਵਿੰਨ ਦਿੰਦੀ ਹੈ। ਅੱਜ ਦਾ ਇਹ ਸ਼ਬਦ ਪੜ੍ਹਿਆ ਜਾ ਰਿਹਾ ਸੀ, ਖਿਮਾ ਕਰਨਾ ਗੁਰੂ ਪਿਆਰਿਓ, ਕੋਈ ਨਾਰਾਜ਼ ਨਾ ਹੋ ਜਾਏ, ਮੈਂ ਇਹ ਕਹਿਣਾ ਸ਼ੁਰੂ ਕੀਤਾ ਹੈ ਵੀ ਅਸੀਂ
ਜਿਹੜਾ ਸਮਾਜ ਹੈ ਬੜਾ ਪ੍ਰੋਗਰੈਸ ਕਰ ਰਿਹਾ, ਬਹੁਤ ਅੱਗੇ ਨਿਕਲ ਰਿਹਾ, ਪਰ ਬਹੁਤੇ ਕਰਕੇ ਸਾਡਾ ਸੁਭਾਅ ਹੋ ਗਿਆ ਐਬਸੈਂਟ ਮਾਈਂਡਡ। ਮਾਈਂਡ ਹੁੰਦਾ ਅੰਦਰ ਹੀ ਹੈ ਪਰ ਫਿਰ ਵੀ ਅਸੀਂ ਕਹਿੰਦੇ ਐਬਸੈਂਟ ਹੋ ਗਿਆ, ਕਿਤੇ ਹੋਰ ਚਲਾ ਗਿਆ। ਅਸੀਂ ਸਾਰੇ ਇੱਥੇ ਬੈਠੇ ਹਾਂ, ਹੁਣੇ ਹੀ ਕਿਸੇ ਦਾ ਮਨ ਘਰੋਂ ਘੁੰਮ ਆਇਆ ਹੋਏਗਾ, ਆਪਣੇ ਘਰ ਦੇ ਵਿੱਚ ਕਿਸੇ ਦਾ ਕਾਰੋਬਾਰ ਦੇ ਵਿੱਚ ਘੁੰਮਦਾ ਹਾਲੀ ਵੀ ਹੋਏਗਾ, ਬੈਠੇ ਅਸੀਂ ਇੱਥੇ ਹੀ। ਬਹੁਤੀ ਵਾਰੀ ਜੋ ਗਿਆਨੀ ਸੰਤ ਸਿੰਘ ਜੀ ਮਸਕੀਨ ਨੇ ਗੱਲ ਕੀਤੀ, ਬਹੁਤ ਜ਼ਿਆਦਾ ਈਬੀਸੀ ਚੈਨਲ ਤੇ ਕਥਾ ਹਾਲੀ ਵੀ ਆਉਂਦੀ ਹੈ। 6 ਸਾਲ ਉਹਨਾਂ ਨੂੰ ਹੋ ਗਏ ਸਾਡੇ ਤੋਂ ਵਿਛੜਿਆ, ਪਰ ਉਹ ਕਥਾ ਐਸੀ ਹੈ ਜਿੰਨੀ ਵਾਰੀ ਸੁਣੀ ਹੈ ਅਗਲੀ ਵਾਰੀ ਫਿਰ ਸੁਣਨ ਨੂੰ ਦਿਲ ਕਰਦਾ। ਇੱਕ ਕਮਾਲ ਦੀ ਗੱਲ ਮਸਕੀਨ ਜੀ, ਇੰਨਾ ਵੱਡਾ ਉਹਨਾਂ ਦਾ ਜੀਵਨ ਦਾ ਤਜਰਬਾ, ਉਹ ਕਹਿੰਦੇ ਨੇ ਮੈਂ ਦੇਖਿਆ ਗੁਰੂ ਘਰਾਂ ਦੇ ਵਿੱਚ ਬਹੁਤ ਸਾਰੇ ਲੋਕ 30 ਸਾਲ ਤੋਂ 40 ਸਾਲ ਤੋਂ ਗੁਰਦੁਆਰੇ ਆ ਰਹੇ ਨੇ, ਪਰ ਸੁਭਾਅ ਨਹੀਂ ਬਦਲਿਆ, ਹਾਲੇ ਵੀ ਉਹਨਾਂ ਹੀ ਗੁੱਸਾ ਹੈ, ਹਾਲੇ ਵੀ ਟਿਕਾ ਨਹੀਂ ਹੈ, ਹਾਲੇ ਵੀ ਚਿੰਤਾ, ਹਾਲੇ ਵੀ ਘਬਰਾਹਟ ਵੀ ਕੀ ਬਣੇਗਾ ਕੀ ਬਣੇਗਾ। ਤੇ ਆਪ ਇਹ ਕਹਿੰਦੇ ਨੇ ਕਿ ਇਹਦਾ ਭਾਵ ਇਹ ਹੋਇਆ ਕਿ ਜਦੋਂ ਅਸੀਂ ਗੁਰਦੁਆਰੇ ਆਉਂਦੇ ਹਾਂ, ਅਸੀਂ ਜਾਣ ਗੁਰਦੁਆਰੇ ਤੋਂ ਜਾਣ ਲੱਗੇ ਹਾਂ, ਇਹ ਸੋਚਦੇ ਹੀ ਨਹੀਂ ਅਸੀਂ ਕੀ ਲੈ ਕੇ ਚੱਲੇ ਹਾਂ। ਇੱਕ ਕੰਨ ਰਸ ਬਣ ਗਿਆ ਕੀਰਤਨ ਹੈ ਤੇ ਕੰਨ ਰਸ ਵਿਚਾਰ ਹੈ ਤੇ ਵਿਚਾਰ ਵੀ ਕੰਨ ਰਸ ਬਣ ਗਏ। ਅਸਲ ਵਿੱਚ ਗੁਰਬਾਣੀ ਸਾਡੇ ਮਨ ਨੂੰ ਛੋਹਣ ਦਾ ਵਿਸ਼ਾ ਹੈ, ਸ੍ਰੀ ਰਾਮ ਕੀ ਵਾਰ ਪਾਤਸ਼ਾਹ ਇੱਕ ਕਮਾਲ ਕਰਦੇ ਨੇ, ਕਹਿੰਦੇ ਨੇ ਸਿਦਕ ਕਰ ਸਿਜਦਾ ਮਨ ਕਰ ਮਕਸੂਰ। ਜਿਹੜਾ ਤੂੰ ਸਿਜਦਾ ਕਰਨਾ ਨਾ, ਮੱਥਾ ਟੇਕਣਾ, ਸਾਡੀ ਫਾਰਮੈਲਿਟੀ ਆ ਕਿ ਗੁਰੂ ਸਾਹਿਬ ਆਏ ਤੇ ਮੱਥਾ ਤੁਹਾਡੇ ਸਾਹਮਣੇ ਮੱਥਾ ਟੇਕ ਦਿੱਤਾ, ਸਿਦਕ ਨਹੀਂ ਹੈ। ਕਹਿੰਦੇ ਨੇ ਸਿਦਕ ਨਾਲ ਤੂੰ ਸਿਜਦਾ ਕਰ, ਮੱਥਾ ਟੇਕ, ਤੈਨੂੰ ਭਰੋਸਾ ਹੋਣਾ ਚਾਹੀਦਾ। ਤੇ ਨਾਲ ਹੀ ਕਹਿੰਦੇ ਨੇ ਮਨ ਕਰ ਮਕਸੂਦ, ਮਕਸੂਦ ਦਾ ਮਤਲਬ ਜੇ ਤੁਸੀਂ ਕਹਿੰਦੇ ਹੋ ਮਕਸਦ, ਤੇਰਾ ਮਕਸਦ ਕੀ ਹੈ, ਤੇਰਾ ਨਿਸ਼ਾਨਾ ਕੀ ਹੈ। ਜਦੋਂ ਗੁਰੂ ਘਰ ਵਿੱਚ ਬੈਠੇ ਹਾਂ, ਜਦੋਂ ਪਾਠ ਕਰ ਰਹੇ ਹਾਂ, ਗੁਰਬਾਣੀ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਆਪਣੇ ਮਨ ਨੂੰ ਟਾਰਗੇਟ ਕਰੀਏ। ਗੁਰੂ ਸਾਹਿਬ ਇਹ ਕਹਿ ਰਹੇ ਨੇ ਮੇਰੇ ਮਨ ਤੋਂ ਗਲਤ ਜਾ ਰਹੇ ਹਾਂ, ਤੂੰ ਅੱਗੇ ਤੋਂ ਐਵੇਂ ਨਾ ਕਰ, ਆਪਣੇ ਮਨ ਨੂੰ ਸਮਝਾਈਏ। ਤੇ ਬੜੀ ਕਮਾਲ ਦੀ ਗੱਲ ਪਾਤਸ਼ਾਹ ਕਹਿੰਦੇ ਨੇ ਗੁਰ ਕੈ ਸ਼ਬਦ ਬਣਾਓ ਇਹ ਮਨ। ਅਸੀਂ ਗੁਰੂ ਦੀ ਬਾਣੀ ਅਨੁਸਾਰ ਆਪਣੀ ਮਰਿਆਦਾ ਅਨੁਸਾਰ ਆਪਣਾ ਤਨ ਤੇ ਬਣਾ ਲਿਆ ਕਿ ਸਰੂਪ ਵੀ ਰੱਖਿਆ ਕਿ ਕਾਰ ਵੀ ਰੱਖੇ। ਕਿਸੇ ਨੇ ਬੜੇ ਦਰਸ਼ਨੀ ਸਰੂਪ ਬਣਾ ਲਏ, ਬੜਾ ਵਧੀਆ ਕਰ ਲਿਆ, ਤਨ ਨੂੰ ਤੇ ਅਸੀਂ ਬਣਾ ਲਿਆ ਲੇਕਿਨ ਮਨ ਨੂੰ ਵੀ ਬਣਾ ਪਾਏ। ਗੁਰ ਕੈ ਸ਼ਬਦ ਬਣਾਓ ਇਹ ਮਨ, ਸਾਰੇ ਇੱਕ ਵਾਰੀ ਕਿਰਪਾ ਕਰੋ ਜੀ, ਗੁਰ ਕੈ ਸ਼ਬਦ, ਗੁਰੂ ਦੇ ਸ਼ਬਦ ਅਨੁਸਾਰੀ ਆਪਣੇ ਮਨ ਨੂੰ ਬਣਾ ਲਈ। ਜਿਸ ਦਿਨ ਅਸੀਂ ਆਪਣੇ ਮਨ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ, ਸੱਚ ਜਾਣਿਓ ਤੇ ਭਾਵੇਂ ਬਹੁਤ ਪੱਥਰਾ ਹੈ, ਬੜੀ ਦੂਰ ਦੂਰ ਭੱਜਦਾ ਹੈ, ਪਰ ਜਿਸ ਦਿਨ ਸ਼ਬਦ ਦੀ ਲਗਾਮ ਇਹਦੇ ਤੇ ਲਗਾ ਦਿੱਤੀ, ਪਾਤਸ਼ਾਹ ਕਹਿੰਦੇ ਨੇ ਇਹ ਤੇ ਐਵੇਂ ਹੈ ਜਿਵੇਂ ਹਾਥੀ ਦੇ ਸਿਰ ਦੇ ਉੱਤੇ ਕੁੰਡਾ ਹੁੰਦਾ ਹੈ, ਗਿਆਨ ਦਾ ਕੁੰਡਾ, ਸ਼ਬਦ ਦਾ ਕੁੰਡਾ। ਪਿਆਰੇ ਬੱਚਿਆਂ ਲਈ ਵਿਸ਼ੇਸ਼ ਕਰਕੇ ਪ੍ਰੋਗਰਾਮ ਹੈ, ਮੈਂ ਇੱਕ ਗੱਲ ਕਹਿਣੀ ਸ਼ੁਰੂ ਕੀਤੀ ਹੈ, ਜਦੋਂ ਅਸੀਂ ਕਹਿੰਦੇ ਹਾਂ ਨਾ ਕਿ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਤੇ ਉਹਦਾ ਭਾਵ ਕੀ ਹੈ, ਕੀ ਰੁਮਾਲਾ ਸਾਡਾ ਗੁਰੂ ਹੈ, ਚੰਦੋਆ ਸਾਡਾ ਗੁਰੂ ਹੈ, ਦੱਸੋ ਜੀ, ਨਹੀਂ। ਇਹ ਜਿਲਦ ਜਾਂ ਪੇਪਰ ਗੁਰੂ ਹੈ, ਨਹੀਂ। ਸ਼ਾਹੀ ਗੁਰੂ ਹੈ, ਸ਼ਾਹੀ ਰਹਿ ਗਈ ਬਾਕੀ ਤੇ, ਨਹੀਂ। ਕੀ ਗੁਰੂ ਹੈ, ਜੋ ਸੁਨੇਹਾ ਲਿਖਿਆ ਹੈ, ਜੋ ਮੈਸੇਜ ਲਿਖਿਆ। ਜਦੋਂ ਅਸੀਂ ਕਹਿੰਦੇ ਹਾਂ ਬਾਣੀ ਗੁਰੂ, ਗੁਰੂ ਹੈ
ਇੱਥੇ ਸਾਰੇ ਦਾ ਮਤਲਬ ਸਾਰੇ ਨਹੀਂ ਹੈ, ਔਰ ਨਹੀਂ ਹੈ। ਅੰਮ੍ਰਿਤ ਦੇ ਤੱਤੇ ਨੂੰ ਔਂਕੜ ਹੈ। ਪਰ ਵਿਚਾਰਵਾਨਾਂ ਨੇ ਬੜੀ ਕਮਾਲ ਦੀ ਗੱਲ ਕੀਤੀ ਹੈ ਵੀ ਜਦੋਂ ਪਾਤਸ਼ਾਹ ਕਹਿੰਦੇ ਨੇ ਨਾਨਕ ਅੰਮ੍ਰਿਤ ਏਕ ਹੈ ਤੇ ਇੱਥੇ ਅੰਮ੍ਰਿਤ ਸਾਰੇ ਏਕ ਹੀ ਹੋ ਗਿਆ, ਕਹਿੰਦੇ ਨਹੀਂ ਨਹੀਂ ਇੱਥੇ ਸਾਰੇ ਦਾ ਮਤਲਬ ਔਲ ਨਹੀਂ ਹੈ, ਇੱਥੇ ਸਾਰੇ ਦਾ ਮਤਲਬ ਹੈ ਸੰਭਾਲ ਕਰ ਸਾਰ ਲੈ। ਵਿੱਚ ਬਾਣੀ ਅੰਮ੍ਰਿਤ, ਬਾਣੀ ਵਿੱਚ ਅੰਮ੍ਰਿਤ ਹੈ ਜੀ ਸਾਰ ਲੈ, ਇਹੀ ਅੰਮ੍ਰਿਤ ਤੇਰੀ ਸਾਰ ਦੇਗਾ, ਤੈਨੂੰ ਸੰਭਾਲਦਾ ਇਹ ਅੰਮ੍ਰਿਤ ਹੈ। ਜਦੋਂ ਅਸੀਂ ਕਹਿੰਦੇ ਹਾਂ ਬਾਣੀ ਸਾਡਾ ਗੁਰੂ ਹੈ, ਤੇ ਬਾਣੀ ਕੀ ਹੈ? ਬਾਣੀ ਗਿਆਨ ਹੈ। ਸੌਖੀ ਭਾਸ਼ਾ ਵਿੱਚ ਕਹੀਏ, ਇੰਗਲਿਸ਼ ਵਿੱਚ ਕਹੀਏ, ਤੇ ਮੈਂ ਤੇ ਕਹਿੰਦਾ ਨੌਲੇਜ ਇਜ਼ ਆਵਰ ਗੁਰੂ। ਕਿਹੜੀ ਨੌਲੇਜ? ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਕਮਾਲ ਦੀ ਗੱਲ, ਨਾ ਕੋਈ ਫੋਟੋ, ਨਾ ਕੋਈ ਆਕਾਰ, ਨਾ ਕੋਈ ਸ਼ਕਲ ਸੂਰਤ, ਨਾ ਕੋਈ ਦੇਹ। ਅੱਜ ਦੇ ਸਮਾਜ ਨੂੰ ਨੌਲੇਜ ਸੋਸਾਇਟੀ ਕਹਿੰਦੇ ਨੇ, ਨੌਲੇਜ ਇਕੋਨਮੀ ਦੀਆਂ ਗੱਲਾਂ ਚੱਲ ਰਹੀਆਂ। ਕਹਿੰਦੇ ਸਭ ਤੋਂ ਵੱਡਾ ਰਿਸੋਰਸ ਨੌਲੇਜ ਹੈ ਸੰਸਾਰ ਦੇ ਵਿੱਚ। ਪਹਿਲਾਂ ਕਹਿੰਦੇ ਸੀ ਵੀ ਜਿਹਦੇ ਕੋਲ ਜ਼ਿਆਦਾ ਸੋਨਾ ਹੋਏਗਾ ਉਹ ਦੇਸ਼ ਬੜਾ ਅਮੀਰ ਹੋਏਗਾ, ਫਿਰ ਕਹਿੰਦੇ ਸੀ ਜਿਹਦੇ ਕੋਲ ਜ਼ਿਆਦਾ ਤੇਲ ਹੈ ਉਹ ਅਮੀਰ ਹੋਏਗਾ, ਫਿਰ ਕਹਿਣ ਲੱਗ ਗਏ ਜਿਹਦੇ ਕੋਲ ਜ਼ਿਆਦਾ ਪਾਣੀ ਹੈ ਆਉਣ ਵਾਲੇ ਸਮੇਂ 'ਚ ਪਾਣੀ ਮੁੱਕ ਜਾਣਾ ਉਹ ਪਾਣੀ ਵਾਲਾ ਅਮੀਰ ਹੋਏਗਾ। ਫਿਰ ਸਿਆਣੇ ਕਹਿੰਦੇ ਵੀ ਨਹੀਂ, ਜਿਹਦੇ ਕੋਲ ਜ਼ਿਆਦਾ ਨੌਲੇਜ ਹੈ ਉਹ ਜ਼ਿਆਦਾ ਅਮੀਰ ਹੋਏਗਾ। ਤੇ ਗੁਰੂ ਸਾਹਿਬ ਨੇ ਪਹਿਲਾਂ ਹੀ ਸਾਨੂੰ ਨੌਲੇਜ ਨਾਲ ਜੋੜਿਆ। ਬੱਚੇ ਕਹਿੰਦੇ ਨੇ ਗਿਆਨ ਗੁਰੂ ਆਤਮ ਉਪਦੇਸ਼ੋ, ਗਿਆਨ ਇਜ਼ ਅਵਰ ਗੁਰੂ, ਨੌਲੇਜ ਇਜ਼ ਅਵਰ ਗੁਰੂ। ਮੈਨੂੰ ਲੱਗਦਾ ਗੁਰੂ ਘਰਾਂ ਵਿੱਚ, ਗੁਰਦੁਆਰਿਆਂ ਵਿੱਚ ਜੁੜਨ ਵਾਲੀ ਸੰਗਤ ਦੇਸ਼ ਭਰ ਦੇ ਵਿੱਚ ਬੜੀ ਸੰਗਤ ਰੋਜ਼ ਗੁਰਦੁਆਰੇ ਜੁੜਦੀ ਹੈ। ਬੜਾ ਵਧੀਆ ਪਲੇਟਫਾਰਮ ਹੈ, ਹਰ ਥਾਂ ਤੇ ਸੰਗਤ ਨੂੰ ਸੁਚੇਤ ਕੀਤਾ ਜਾਏ ਕਿ ਭਾਈ ਮੈਂ ਵੱਧ ਤੋਂ ਵੱਧ ਗਿਆਨ ਹਾਸਲ ਕਰਨਾ ਹੈ। ਗਿਆਨ ਇੱਕ ਐਸੀ ਚੀਜ਼ ਹੈ, ਅਸੀਂ ਇੱਥੇ ਬੈਠੇ ਹਾਂ, ਬਾਹਰ ਬੜੇ ਆਰਾਮ ਨਾਲ ਇਹ ਗੱਲ ਸਮਝੀ ਜਾ ਸਕਦੀ ਹੈ। ਜੇ ਹੁਣ ਸਾਰੀਆਂ ਲਾਈਟਾਂ ਆਫ ਕਰ ਦੇਈਏ ਕੀ ਹੋਏਗਾ? ਹਨੇਰਾ ਹੋ ਜਾਏਗਾ। ਹਨੇਰਾ ਗਿਆਨ ਹੈ ਤੇ ਗਿਆਨ ਚਾਨਣ ਹੈ। ਮੈਨੂੰ ਪਿਆਰੇ ਮਸਕੀਨ ਜੀ ਦੀ ਗੱਲ ਫਿਰ ਯਾਦ ਆ ਗਈ, ਬੜੀ ਪਿਆਰੀ ਗੱਲ ਮਸਕੀਨ ਜੀ ਕਹਿੰਦੇ ਨੇ। ਕਹਿੰਦੇ ਨੇ ਗਿਆਨ ਦਾ ਮਿਲਣਾ ਭਗਵਾਨ ਦਾ ਮਿਲਣਾ ਹੈ ਤੇ ਭਗਵਾਨ ਦਾ ਮਿਲਣਾ ਗਿਆਨ ਦਾ ਮਿਲਣਾ ਹੈ। ਸਾਰੇ ਇੱਕ ਵਾਰੀ ਕਿਰਪਾ ਕਰੋ, ਥੋੜਾ ਜਿਹਾ ਫੋਕਸ ਕਰੋ ਇਸ ਥਾਟ ਤੇ, ਗਿਆਨ ਦਾ ਮਿਲਣਾ ਭਗਵਾਨ ਦਾ ਮਿਲਣਾ ਹੈ। ਸਾਰੇ ਕਿਰਪਾ ਕਰੋ ਇੱਕ ਵਾਰੀ ਬੋਲੋ, ਭਗਵਾਨ ਦਾ ਮਿਲਣਾ ਗਿਆਨ ਦਾ ਮਿਲਣਾ। ਇਹ ਕਦੇ ਹੋ ਨਹੀਂ ਸਕਦਾ ਕੋਈ ਕਵੇ ਕਿ ਮੈਨੂੰ ਪਰਮਾਤਮਾ ਮਿਲ ਗਿਆ ਪਰ ਮੇਰੇ ਅੰਦਰ ਹਨੇਰਾ। ਨਾ ਨਾ ਨਾ, ਉਹ ਪਰਮਾਤਮਾ ਮਿਲ ਜਾਏ ਤੇ ਉਹ ਤਾਂ ਐਸਾ ਕਮਾਲ ਦਾ ਚਾਨਣ ਹੈ ਕਿ 100 ਚੰਦਰਮਾ, ਹਜ਼ਾਰਾਂ ਸੂਰਜ ਚੜ ਜਾਣ ਤਾਂ ਵੀ ਉਹ ਚਾਨਣ ਨਹੀਂ ਹੋ ਸਕਦਾ। ਗੁਰਬਿਨ ਘੋਰ ਅੰਧਾਰ, ਜੇ ਸੋ ਚੰਦਾ ਉਪਵੇ ਸੂਰਜ ਚੜੇ ਹਜ਼ਾਰ। ਇਮੈਜਿਨ ਕਰੋ ਇੱਕ ਹਜ਼ਾਰ ਸੂਰਜ, ਇੱਕ ਸੂਰਜ ਨਹੀਂ ਸਾਡੇ ਕੋਲ ਚੱਲਿਆ ਜਾਂਦਾ, ਇੱਕ ਹਜ਼ਾਰ ਸੂਰਜ ਤੇ ਇੱਕ 100 ਚੰਦਰਮਾ ਚੜ ਜਾਣ ਤਾਂ ਵੀ ਚਾਨਣ ਓਨਾ ਨਹੀਂ ਹੋ ਸਕਦਾ ਜਿੰਨਾ ਗੁਰੂ ਨਾਲ, ਗੁਰੂ ਤੋਂ ਬਿਨਾਂ ਚਾਨਣ ਹੀ ਨਹੀਂ। ਜੇ ਕੋਈ ਬੱਚਾ ਮੈਡੀਕਲ ਸਾਇੰਸ ਪੜ੍ਹ ਰਿਹਾ, ਉਹ ਕਹੇ ਮੈਂ ਬਹੁਤ ਗਿਆਨ ਹਾਸਲ ਕਰਨਾ ਹੈ ਮੈਡੀਕਲ ਫੀਲਡ ਦਾ, ਇੰਜੀਨੀਅਰਿੰਗ ਕਰ ਰਿਹਾ, ਉਹ ਕਹੇ ਮੈਂ ਇੰਜੀਨੀਅਰਿੰਗ ਦਾ ਗਿਆਨ ਹਾਸਲ ਕਰਨਾ। ਜਿਹੜੇ ਖੇਤਰ ਵਿੱਚ ਅਸੀਂ ਪੜ੍ਹ ਰਹੇ ਹਾਂ ਉਹਦਾ ਗਿਆਨ ਹਾਸਲ ਕਰੀਏ। ਪਾਤਸ਼ਾਹ ਨੇ ਬਾਣੀ ਪੜ੍ਹਨ ਤੱਕ ਸਾਨੂੰ ਨਹੀਂ ਸੀਮਤ ਕੀਤਾ, ਗੁਰੂ ਕਹਿ ਰਿਹਾ ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਪੜ੍ਹ ਪੜ੍ਹ ਗੱਦੀ ਲੱਗੀ।